आज मीडिया 200% कंट्रोल है। जदों दा मैं सियासत च आया रिपोर्टर जिहड़े सी बेसिकली वो एक फेस सी मीडिया दे, वो डिसाइड करदे सी जिन्ने भी रिपोर्टर है की लिखना है किवें लिखना है किदों लिखना है। हुण इन्हां ने वो रिपोर्टर दी पावर खत्म कर दित्ती है इस पार्टी ने। जिहड़ा रिपोर्टर उन्हां दे खिलाफ लड़दा है उन्हूं इमीडिएटली मालक नूं किया जांदा है इन्हूं जां नौकरी चों कढ दिओ या इन्हूं चुप करा दिओ। एंड मालक नूं उन्होंने कंट्रोल कर लिया है। आज जां तां लै लो जी आ चैक, जां लै लो तुहाडे ते केस होगा, दसो की चीज चाहीदा। उन्होंने आप जी दे उत्ते हथ तां पाउण दी कोशिश कीती है जे इन्हां नूं असीं कंट्रोल कर लिया फिर तां दूजे पासे तां कोई ऑपोजिशन रहिणी नहीं। ते जो चीफ मिनिस्टर बारे मैं कहना चाहता है एक तो निकम्मा नलायक निखेध बंदा कोई नहीं हो सकता भगवंत मान, सब तो निखेध नलायक। स्टेज से विराजमान पंजाब के वक्त वक्त राजनीतिक पार्टियां के प्रधान ते लीडर साहबान ते उन्हां दे आए नाल आए साथी साहबान सारयां नूं फतेह अस करदा। वाहिगुरू जी का खालसा वाहिगुरू जी की फतेह। जदों ताजमहल बनाया गया सी उन्हें ये नहीं पता सी कि वो वंडर ऑफ द वर्ल्ड बने। आज जो जंगे आजादी का मेमोरियल है आधी ऊंची चीज है। सब तो पहले मैं सजेस्ट करता है कि आपकी सारी पार्टियां तरफों भाजी की जो कंट्रीब्यूशन है इस जंगे आजादी मेमोरियल बनाने की आप सारे उन्होंने रेजोल्यूशन पास करिए, उन्होंने धन्यवाद करिए। मैं पता है क्योंकि तो मैं देखता रहता सी किवें साहब प्रकाश सिंह जी बादल साहब ते भाजी पांच पांच छे छे घंटे दीआं मीटिंगां करदे सी। अंडमान निकोबार आइलैंड भी जाके आए, हिंदुस्तान जिथे जिथे ऐसी चीजा असीं देखण वालियां गए। तो मैं कह सकता सारी प्लैनिंग सारा कुछ भाजी ने अस जिवें परसनली देख रहे सोच के सारा बनाया इन्होंने। आ एक हिस्टोरिक मोन्यूमेंट है, आपां आ अपने अगलियां पीढ़ियां वास्ते एक एजुकेशन का इंस्टीट्यूट है। जिहड़ियां कौमां अपने विरसा संभाल के रखदियां है उही अगे वधदियां है। मैं वड्डे बादल साहब दी मैं बाकी चीजां दी गल तक होंदी है पर मैं जिहड़ा उन्होंने जिहड़ा अपना विरसा संभालिया जिस लगन नाल जिस प्लैनिंग नाल जिवें उन्होंने भावें विरासती खालसा सी आर्किटेक्ट चुनना सी, उन्होंने कहा कि बेस्ट आर्किटेक्ट दुनिया का केड़ा है। पता लग्या कि जिन्हें इजराइल में होलोकॉस्ट का डिजाइन किया सी वो आर्किटेक्ट। फिर उत्थे गए आप देखिया आर्किटेक्ट नाल गल कीती उन्होंने इत्थे लै के आए। मतलब की सी क्या जिहड़ियां चीज़ां सड़कां बन गई टुट गई पुल बन गए टुट गए एयरपोर्ट बन गए बद गए पर आ चीज़ा जो विरसा है मैं कहना संभालना बहुत जरूरी है। जो कदम उन्हें चुकया एंड वो उस लड़ी में जिहड़ा आ मेमोरियल बनाया गया वह है। ये कोई बजट का कंस्ट्रेंट नहीं सी, बनाना एको एक सी भाजी को कि बेस्ट चीज़ होए। तो मैं कहना चाहना आप बधाई दईए कि अपना काम छड़ के क्योंकि एक अखबार अपना चलाना 24 घंटे का काम है पर इस एड्डी वड्डी चीज़ को खड़ा करना
ਮਤਲਬ ਫੁੱਲ ਟਾਈਮ ਤੇ ਵੀ ਡਬਲ ਫੁੱਲ ਟਾਈਮ ਹੈ ਪਰ ਇਹਨਾਂ ਨੇ ਇੰਨੀ ਮਿਹਨਤ ਕਰ ਦਿੱਤੀ ਤੇ ਵੱਡੇ ਬਾਦਸ਼ਾਹ ਨੇ ਚੁਣਿਆ ਕਿਉਂ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੱਕੋ ਇੱਕ ਇਨਸਾਨ ਹੈ ਜਿਹੜਾ ਇਹ ਜੀ ਚੀਜ਼ ਨੂੰ ਡਿਲੀਵਰ ਕਰ ਸਕਦਾ ਹੈ ਤੇ ਨਹੀਂ ਤਾਂ ਅਫਸਰ ਵੀ ਲੱਗ ਸਕਦੇ ਸੀ ਕਿਸੇ ਹੋਰ ਸੈਕਟਰੀ ਦੀ ਡਿਊਟੀ ਲੱਗ ਸਕਦੀ ਸੀ ਉਹਨਾਂ ਨੂੰ ਪਤਾ ਸੀ ਕਿ ਇਮਾਨਦਾਰ ਇਨਸਾਨ ਹੈ ਜਿਨ੍ਹਾਂ ਨੇ ਜੇ ਲੋੜ ਪਈ ਆਪਣੀ ਜੇਬ ਚੋਂ ਖਰਚ ਦੇਣਗੇ ਪਰ ਉਸ ਪ੍ਰੋਜੈਕਟ ਦੀ ਵਿੱਚ ਕੋਈ ਚੀਜ਼ ਦੀ ਕੰਪਰੋਮਾਈਜ਼ ਨਹੀਂ ਹੋਊਗੀ ਜਿਵੇਂ ਸ਼ਰਮਾ ਜੀ ਨੇ ਗੱਲ ਕੀਤੀ ਹੈ ਕਿ ਆ ਜਿਹੜਾ ਕੇਸ ਹੈ ਆ ਕੋਈ ਮੈਮੋਰੀਅਲ ਦਾ ਕੇਸ ਨਹੀਂ ਹੈ ਆ ਤਾਂ ਆਵਾਜ਼ ਬੰਦ ਕਰਨ ਦਾ ਕੇਸ ਹੈ ਇਹ ਤੇ ਕੁਛ ਨਹੀਂ ਹੈ ਆ ਤਾਂ ਅੱਜ ਹਾਈਕੋਰਟ ਦੇ ਜੱਜ ਸਾਹਿਬ ਨੇ ਵੀ ਦੇਖ ਲਿਆ ਕੁਛ ਨਹੀਂ ਹੈ ਜਿਹੜਾ ਅੱਜ ਫੈਸਲਾ ਦਿੱਤਾ ਹੈ ਕਲੀਅਰ ਕੱਟ ਹੈ ਕਿ ਇਹਦੇ 'ਚ ਕੁਛ ਨਹੀਂ ਹੈ ਇੱਕ ਪੋਲੀਟੀਕਲ ਪ੍ਰੋਪਗੈਂਡਾ ਹੈ ਕਿਉਂਕਿ ਵਿਜੀਲੈਂਸ ਡਿਪਾਰਟਮੈਂਟ ਪ੍ਰਾਈਵੇਟ ਬੰਦੇ ਤੇ ਕੇਸ ਨਹੀਂ ਕਰ ਸਕਦਾ ਆਹ ਕਾਨੂੰਨ ਹੈ ਉਹ ਇਨਸਾਨ ਜਿਹਦਾ ਕੋਈ ਨਾ ਕੋਈ ਕਨੈਕਸ਼ਨ ਗਵਰਨਮੈਂਟ ਨਾਲ ਹੋਏ ਉਹ ਰੋਲ ਗਵਰਨਮੈਂਟ 'ਚ ਹੋਏ ਉਹਦੇ 'ਤੇ ਹੀ ਵਿਜੀਲੈਂਸ ਆ ਸਕਦੀ ਹੈ ਉਹਨਾਂ ਨੇ ਦੇਖਿਆ ਕਿ ਅਜੀਤ ਦੀ ਆਵਾਜ਼ ਕੁਚਲਣ ਵਾਸਤੇ ਬੰਦ ਕਰਨ ਵਾਸਤੇ ਉਹਨੇ ਦੇਖਿਆ ਕਿਵੇਂ ਕਰ ਸਕਦੇ ਹੈ ਉਹਨਾਂ ਨੇ ਦੇਖਿਆ ਕਿ ਭਾਜੀ ਉੱਥੇ ਇਹਨਾਂ ਨੇ ਅਪਣਾਇਆ ਐਗਜ਼ੈਕਟਿਵ ਪਾਰਟੀ ਆਹ ਇੱਕ ਚੀਜ਼ ਹੈ ਅੱਜ ਹਾਲਾਤ ਕੀ ਹੈ ਪੰਜਾਬ ਦੇ ਅੱਜ ਮੀਡੀਆ 200% ਕੰਟਰੋਲ ਹੈ ਕਈ ਵਾਰ ਬਾਜਵਾ ਸਾਹਿਬ ਮੇਰੀ ਲਾਈਵ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਇਹਨਾਂ ਦੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦਾ ਟੈਲੀਫੋਨ ਆਊਗਾ ਰਿਪੋਰਟਰ ਨੂੰ ਕਿ ਇਮੀਡੀਏਟਲੀ ਲਾਈਵ ਬੰਦ ਕਰੋ ਸਾਰੇ ਨੇ ਸਾਰੇ ਲਾਈਵ ਬੰਦ ਕਰੋ ਨਾਲ ਦੇ ਨਾਲ ਤੁਸੀਂ ਹੈਰਾਨ ਹੋ ਜਾਓਗੇ ਕੈਮਰੇ ਬੰਦ ਹੋ ਜਾਂਦੇ ਉਦੋਂ ਹੀ ਉਸੇ ਟਾਈਮ 'ਚ ਕੈਮਰੇ ਬੰਦ ਜਦੋਂ ਦਾ ਮੈਂ ਸਿਆਸਤ 'ਚ ਆਇਆ ਰਿਪੋਰਟਰ ਜਿਹੜੇ ਸੀ ਬੇਸਿਕਲੀ ਉਹ ਇੱਕ ਫੇਸ ਸੀ ਮੀਡੀਆ ਦੇ ਉਹ ਡਿਸਾਈਡ ਕਰਦੇ ਸੀ ਜਿੰਨੇ ਵੀ ਰਿਪੋਰਟਰ ਹੈ ਕੀ ਲਿਖਣਾ ਹੈ ਕਿਵੇਂ ਲਿਖਣਾ ਹੈ ਕਦੋਂ ਲਿਖਣਾ ਹੈ ਹੁਣ ਇਹਨਾਂ ਨੇ ਉਹ ਰਿਪੋਰਟਰ ਦੀ ਪਾਵਰ ਖਤਮ ਕਰ ਦਿੱਤੀ ਹੈ ਇਸ ਪਾਰਟੀ ਨੇ ਹੁਣ ਮਾਲਕ ਨਾਲ ਗੱਲ ਹੋਈ ਹੈ ਜਿਹੜਾ ਰਿਪੋਰਟਰ ਉਹਨਾਂ ਦੇ ਖਿਲਾਫ਼ ਲੜਦਾ ਹੈ ਉਹਨੂੰ ਇਮੀਡੀਏਟਲੀ ਮਾਲਕ ਨੂੰ ਕਿਹਾ ਜਾਂਦਾ ਹੈ ਇਹਨੂੰ ਜਾਂ ਨੌਕਰੀ 'ਚੋਂ ਕੱਢ ਦਿਓ ਜਾਂ ਇਹਨੂੰ ਚੁੱਪ ਕਰਾ ਦਿਓ ਐਂਡ ਮਾਲਕ ਨੂੰ ਉਹਨਾਂ ਨੇ ਕੰਟਰੋਲ ਕਰ ਲਿਆ ਆਹ ਜਾਂ ਤਾਂ ਲੈ ਲਓ ਜੀ ਆ ਚੈੱਕ ਜਾਂ ਲੈ ਲਓ ਤੁਹਾਡੇ 'ਤੇ ਕੇਸ ਹੋਊਗਾ ਦੱਸੋ ਕੀ ਚੀਜ਼ ਚਾਹੀਦਾ ਅੱਛਾ ਹੁਣ ਇਹਨਾਂ ਨੇ ਦੇਖਿਆ ਕਿ ਜੇ ਮੀਡੀਆ ਕੰਟਰੋਲ ਕਰ ਲਾਂਗੇ ਇਹਨਾਂ ਦੀ ਇੱਕ ਸੋਚ ਆਇਆ ਮੇਰੇ ਕੋਲ ਕਈ ਆਮਾਂ ਦੀ ਕਹਿੰਦੇ ਹਨ ਇਹਨਾਂ ਦੀ ਜਿਹੜੇ ਪੁਰਾਣੇ ਸਾਡੇ ਕੋਲ ਆਏ ਹੈ ਇਹਨਾਂ ਦੇ ਕੋਈ ਲੀਡਰ ਸਾਡੇ ਪਾਰਟੀ 'ਚ ਵੀ ਆ ਕੇ ਮੈਂ ਉਹਨਾਂ ਨਾਲ ਗੱਲ ਕਰਦਾ ਰਹਿੰਦਾ ਉਹ ਕਹਿੰਦਾ ਜਿਹੜੀ ਫਿਲਾਸਫੀ ਹੈ ਜੋ ਦਿਖਦਾ ਹੈ ਉਹ ਵਿਕਦਾ ਹੈ ਸੋ ਤੁਸੀਂ ਦੇਖੋਗੇ ਉਹ ਦਿਖਾ ਚਾਰੋਂ ਤਰਫ ਝੂਠ ਤੇ ਝੂਠ ਉਹ ਕਹਿੰਦਾ ਇੰਨਾ ਝੂਠ ਬੋਲੋ ਕਿ ਲੋਕੀ ਸੱਚ ਲੱਗਣ ਲੱਗ ਜੇ ਹੁਣ ਜੇ ਉਹਨੇ ਪੋਸਟਰ ਲਾ ਲਏ ਹਰ ਕੋਨੇ ਕੋਨੇ ਤੇ ਜੀ ਜ਼ੀਰੋ ਕਰਪਸ਼ਨ ਹੈ ਫੋਰ ਐਗਜ਼ਾਮਪਲ ਕੋਈ ਬਠਿੰਡੇ ਬੈਠਾ ਹੋ ਵੀ ਯਾਰ ਸ਼ਾਇਦ ਇੱਥੇ ਥੋੜ੍ਹੀ ਮੋਟੀ ਹੈ ਉਹ ਸ਼ਾਇਦ ਗੁਰਦਾਸਪੁਰ ਬੰਦ ਹੋ ਗਈ ਹੋਏ ਸ਼ਾਇਦ ਇੱਧਰਲੇ ਪਾਸੇ ਬੰਦ ਹੋ ਗਈ ਹੋਏ ਸੋ ਆਹ ਸੋਚ ਨਾਲ ਲੈ ਕੇ ਕੰਪਲੀਟ ਕੰਟਰੋਲ ਤੇ ਮੈਂ ਭਾਜੀ ਤੁਹਾਡਾ ਧੰਨਵਾਦ ਵੀ ਕਰਦਾ ਤੁਹਾਨੂੰ ਵਧਾਈ ਵੀ ਦਿੰਦਾ ਕਿ ਐਡੇ ਵੱਡੇ ਤੂਫਾਨ ਦਾ ਸਾਹਮਣਾ ਇਕੱਲਾ ਤੁਸੀਂ ਕੀਤਾ ਕਈ ਰਿਪੋਰਟਰ ਨੂੰ ਉਹਨਾਂ ਨੇ ਪਰਚੇ ਦੇ ਕੇ ਅੰਦਰ ਵੀ ਕੀਤਾ ਕਈ ਚੈਨਲਾਂ ਨੂੰ ਸੋਸ਼ਲ ਮੀਡੀਆ ਦਾ ਬੰਦ ਵੀ ਕਰਤਾ ਪੀਟੀਸੀ ਚੈਨਲ ਦੇ ਐਮਡੀ ਨੂੰ ਪਹਿਲੇ ਮਹੀਨੇ ਬੰਦ ਕੀਤਾ ਸੀ ਉਹਨਾਂ ਇਲੈਕਸ਼ਨ ਕਹਿੰਦਾ ਇਹਨਾਂ ਤੋਂ ਬੰਦ ਕਰੋ ਉਹ 3 ਮਹੀਨੇ ਲੱਗ ਗਿਆ ਤੇ ਇਨਕੁਆਇਰੀ 'ਚ ਉਦੋਂ ਤੋਂ ਲੈ ਕੇ ਅੱਜ ਤੱਕ ਇੱਕ ਵਾਰ ਬੁਲਾਇਆ ਵੀ ਨਹੀਂ ਇਨਕੁਆਇਰੀ 'ਚ ਬਸ ਉਹਨਾਂ ਦਾ ਮਤਲਬ ਕੀ ਸੀ ਜੇ ਸਭ ਤੋਂ
ਵੱਡਾ ਖਵਾਰ ਨੂੰ ਅਸੀਂ ਪੈ ਜਾਾਂਗੇ ਹੱਥ ਪਾ ਲਾਂਗੇ ਫਿਰ ਬਾਕੀ ਤਾਂ ਸਾਰੇ ਡਰ ਜਾਾਂਗੇ। ਉਹਨਾਂ ਨੇ ਆਪ ਜੀ ਦੇ ਉੱਤੇ ਹੱਥ ਤਾਂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੇ ਇੰਨਾ ਨੂੰ ਅਸੀਂ ਕੰਟਰੋਲ ਕਰ ਲਿਆ ਫਿਰ ਤਾਂ ਦੂਜੇ ਪਾਸੇ ਦਾ ਕੋਈ ਆਪੋਜੀਸ਼ਨ ਰਹਿਣੀ ਨਹੀਂ। ਤੇ ਅਸੀਂ ਧੰਨਵਾਦੀ ਹਾਂ ਕਿ ਡੈਮੋਕਰੇਸੀ ਨੂੰ ਬਚਾਉਣ ਵਾਲੇ ਹੀ ਤੁਸੀਂ ਹੋ। ਆਹ ਮੀਡੀਆ ਦੇ ਐਗਜ਼ਾਮਪਲ ਸੈਟ ਹੋ ਗਏ। ਅੱਜ ਤੁਸੀਂ ਬੁਲੰਦ ਆਵਾਜ਼ ਰੱਖੀ, ਹੌਲੀ ਹੌਲੀ ਇੱਕ ਹੋਰ ਕੋਈ ਜੁੜ ਜੂਗਾ, ਤੀਜਾ ਜੁੜ ਜੂਗਾ, ਚੌਥਾ ਜੁੜ ਜੂਗਾ ਤੇ ਆਹ ਸਿਸਟਮ ਵਾਪਸ ਕੰਟਰੋਲ ਚ ਆ ਜਾਊ। ਸੋ ਮੈਂ ਦੋ ਤਿੰਨ ਗੱਲਾਂ ਇਹ ਕਹਿਣਾ ਚਾਹੁੰਦਾ। ਇੱਕ ਤਾਂ ਇਕੱਲੀ ਰੈਜੋਲੂਸ਼ਨ ਤਾਂ ਆਪਾਂ ਕੀਤਾ ਹੀ ਹੈ, ਇੱਕ ਹੋਰ ਰੈਜੋਲੂਸ਼ਨ ਵੀ ਜਿਵੇਂ ਮੈਂ ਕਿਹਾ ਸਾਰਾ ਪਾਰਟੀਆਂ ਭਾਜੀ ਨੂੰ ਵਧਾਈ ਦੇਣਾ ਚਾਹੁੰਦੀਆਂ ਜੋ ਵਿਰਾਸਤ ਏ ਖਾਲਸਾ ਆਪਣੇ ਵਾਰ ਮੈਮੋਰੀਅਲ ਬਣਾਇਆ ਜੰਗੇ ਜਾਦੀ, ਇਹਦੀ ਵਧਾਈ। ਆਹ ਇੱਕ ਹਿਸਟੋਰਿਕ ਮੋਨੂਮੈਂਟ ਹੈ, ਸਾਰੇ ਪੰਜਾਬੀ ਮਾਣ ਕਰਦੇ ਆ ਤੁਹਾਡੇ ਤੇ। ਅਤੇ ਮੈਂ ਇੰਨਾ ਕਹਿ ਸਕਦਾ 100% ਰੋਲ ਇਸ ਜਗ੍ਹਾ ਨੂੰ ਮੋਨੂਮੈਂਟ ਬਣਾਉਣ ਦਾ ਭਾਜੀ ਦਾ, ਭਾਵੇਂ ਪੰਜਾਬ ਸਰਕਾਰ ਦਾ ਚਲੋ ਪੈਸਾ ਹੈ ਪਰ 100% ਯੋਗਦਾਨ ਪਲੈਨਿੰਗ। ਹਾਂ ਪ੍ਰਸਤਾਵ ਸਾਰਿਆਂ ਨੇ, ਕਿਉਂ ਅਸੀਂ ਸਾਨੂੰ ਮਾਣ ਹੈ ਇਹ ਚੀਜ਼ ਬਣਾਈ ਹੈ। ਦੂਜੀ ਗੱਲ ਆਪਾਂ ਨੂੰ ਸਾਰੀ ਹੈ ਜੁਆਇੰਟ ਪਾਰਟੀਜ਼, ਕਿਉਂਕਿ ਹੁਣ ਆਹ ਗੱਲ ਆਉਂਦੀ ਮੀਡੀਆ ਦੀ ਆਜ਼ਾਦੀ ਦੀ, ਆਪਾਂ ਸਾਰੇ ਐਸ ਆਲ ਪਾਰਟੀਜ਼ ਆਪਾਂ ਨੂੰ ਰਾਸ਼ਟਰਪਤੀ ਜਾਂ ਗਵਰਨਰ ਸਾਹਿਬ ਨੂੰ ਟਾਈਮ ਲੈ ਕੇ ਜਾਣਾ ਚਾਹੀਦਾ, ਕਿਉਂਕਿ ਆਹ ਜਿਹੜੀ ਵੋਇਸ ਹੈ, ਆਹ ਜਿਹੜਾ ਆਮ ਆਦਮੀ ਪਾਰਟੀ ਪੰਜਾਬ ਦਾ ਖਜ਼ਾਨਾ ਲੁੱਟ ਕੇ ਆਪਣੀ ਪਾਰਟੀ ਨੂੰ ਸਟਰੈਂਥਨ ਕਰਨ ਵਾਸਤੇ ਹਿੰਦੁਸਤਾਨ 'ਚ ਲੱਗੀ ਹੈ, ਉਹਨਾਂ ਨੂੰ ਹਿੰਦੁਸਤਾਨ ਦੀ ਜਨਤਾ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਹੈ ਅਸਲੀਅਤ ਕੀ ਇਹਨਾਂ ਦੀ। ਆਹ ਇੱਕ ਆਮ ਆਦਮੀ ਨਹੀਂ, ਡਿਕਟੇਟਰਾਂ ਦੀ ਪਾਰਟੀ ਹੈ। ਅਤੇ ਜੋ ਚੀਫ ਮਿਨਿਸਟਰ ਬਾਰੇ ਮੈਂ ਕਹਿਣਾ ਚਾਹੁੰਦਾ, ਇਹ ਤੋਂ ਨਿਕੰਮਾ ਨਲਾਇਕ ਨਿਖੇਧ ਬੰਦਾ ਕੋਈ ਨਹੀਂ ਹੋ ਸਕਦਾ ਭਗਵੰਤ ਮਾਨ, ਸਭ ਤੋਂ ਨਿਖੇਧ ਨਲਾਇਕ। ਮੈਨੂੰ ਲੱਗਦਾ ਸ਼ਰਮ ਆਉਂਦੀ ਹੈ ਕਹਿੰਦੇ ਕਿ ਆਪਣਾ ਚੀਫ ਮਿਨਿਸਟਰ ਹੈ। ਮੈਨੂੰ ਯਾਦ ਹੈ ਸਭ ਤੋਂ ਪਹਿਲੇ ਟੈਲੀਫੋਨ ਮੈਨੂੰ ਆਇਆ ਸੀ ਜਦੋਂ ਭਗਵੰਤ ਮਾਨ ਨੂੰ ਜਹਾਜ਼ ਤੋਂ ਕੱਢਿਆ ਗਿਆ। ਉਹ ਜਿਹੜਾ ਪੈਸੇਂਜਰ ਸੀ, ਜਿਹੜਾ ਬਿਜ਼ਨਸ ਕਲਾਸ 'ਚ ਬੈਠਾ ਸੀ ਉੱਥੇ, ਉਹ ਮੈਨੂੰ ਜਾਣਦਾ ਸੀ। ਜਦੋਂ ਲੈਂਡ ਕੀਤਾ ਉਹਨੇ ਮੈਨੂੰ ਸਭ ਤੋਂ ਪਹਿਲੇ ਮੈਨੂੰ ਟੈਲੀਫੋਨ ਕੀਤਾ ਕਿ ਤੁਹਾਡੇ ਮੁੱਖ ਮੰਤਰੀ ਨੇ ਹੋਇਆ ਕੀ, ਵੀ ਉਹ ਫਸਟ ਕਲਾਸ ਦੀ ਮੁੱਖ ਮੰਤਰੀ ਸੀ, ਟਿਕਟ ਸੀ, ਫਸਟ ਕਲਾਸ ਲਾਊਂਜ 'ਚ ਲੈ ਗਏ। ਜਦੋਂ ਫਸਟ ਕਲਾਸ ਲਾਊਂਜ 'ਚ ਲੈ ਗਏ, ਲੇਟ ਜਹਾਜ਼ ਥੋੜ੍ਹਾ ਜਹਾਜ਼ ਲੇਟ ਵੀ ਨਹੀਂ, ਉਹ ਘੰਟਾ ਪਹਿਲੇ ਲੈ ਜਾਂਦੇ ਆ। ਜਦੋਂ ਉਹਨਾਂ ਨੇ, ਜਦੋਂ ਤੁਸੀਂ ਫਸਟ ਕਲਾਸ ਲਾਊਂਜ ਜਾਂਦੇ, ਸਭ ਤੋਂ ਪਹਿਲੇ ਵਿਸਕੀ ਪਈ ਹੁੰਦੀ ਹੈ, ਸਭ ਤੋਂ ਪਹਿਲੇ ਵਿਸਕੀ ਪਈ ਹੁੰਦੀ ਹੈ। ਤੇ ਨਾਲ ਦੇ ਨਾਲ ਇਹਨਾਂ ਨੇ ਦੇਖਿਆ ਕਿ ਚਲੋ ਸ਼ੁਰੂ ਕਰ ਲਓ, ਬੜੀ ਸਪੀਡ ਨਾਲ। ਮੈਨੂੰ ਤਾਂ ਇਹਨਾਂ ਦੇ ਇੱਕ ਸਾਥੀ ਐਮ ਪੀ ਜਿਹੜੇ ਉਹਨਾਂ ਨਾਲ ਰਹੇ ਆ, ਪਰ ਕਾਂਗਰਸ ਦੇ ਐਮ ਪੀ ਮੈਨੂੰ ਮਿਲੇ ਸੀ ਗੱਲਾਂ ਕਰਦੀਆਂ ਲਈ, ਉਹਨਾਂ ਕੋਲ ਕਿਤੇ ਕਿਤੇ ਸ਼ਾਮ ਨੂੰ ਭਗਵੰਤ ਮਾਨ ਸਾਹਿਬ ਜਦੋਂ ਇਕੱਠੇ ਹੁੰਦੇ ਸੀ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਐਮ ਪੀ ਸਾਹਿਬ ਨੂੰ, ਤੁਹਾਡੇ ਕੋਲ ਜ਼ਿਆਦਾ ਸੀ, ਸਾਡੇ ਕੋਲ ਤਾਂ ਇਕੱਲੇ ਮੈਂ ਤੇ ਸਿਮਰਤ ਹੈ, ਸਾਡੇ ਕੋਲ ਨਹੀਂ ਹੁੰਦਾ। ਸੋ ਜਿਹੜੇ ਉਹ ਐਮ ਪੀ ਉਹਨੂੰ ਦੱਸ ਰਹੇ ਸੀ, ਕਹਿੰਦੇ ਜੀ ਹਰ ਰੋਜ਼ 6 ਵਜੇ ਭਗਵੰਤ ਮਾਨ ਨੇ ਉਹਨਾਂ ਕੋਲ ਆਉਣਾ, 6:30 ਤੱਕ ਵੱਡੇ ਲਾ ਕੇ ਨਿਕਲ ਜਾਣਾ। ਹਾਲਾਤ ਕੀ ਸੀ ਮੈਂ ਤੁਹਾਨੂੰ ਅੱਜ ਦੱਸਦਾ, ਇਹਨਾਂ ਨੇ ਮੈਨੂੰ ਉਹ ਬੰਦਾ ਦੱਸਦਾ ਸੀ ਜਦੋਂ ਉਹ ਪਲੇਨ 'ਚ ਆਏ, ਉਹਨੇ ਬੜੀ ਕੁਇਕਲੀ ਪੀ ਕੁਇਕਲੀ, ਕਿਉਂਕਿ ਫ੍ਰੀ ਸੀ ਤੇ ਫ੍ਰੀ ਤੋਂ ਤੇ ਵਧੀਆ ਪਲੇਸ, ਉਹਨੇ 5-7 ਲਾਏ ਹੋਣੇ ਜਲਦੀ ਜਲਦੀ। ਉਹ ਜਦੋਂ ਪਲੇਨ ਤੱਕ ਜਾਂਦੇ ਜਾਂਦੇ ਉਹ ਪੂਰਾ ਚੜ ਗਿਆ, ਜਦੋਂ ਪਹਿਲੀ ਵਾਰ ਆਇਆ ਵੜਿਆ ਤਾਂ ਪਹਿਲੇ ਉਹਦੇ ਉੱਤੇ ਡਿੱਗਿਆ ਉਸ ਬੰਦੇ ਉੱਤੇ, ਕਿਉਂਕਿ ਕੁਰਸੀ ਦਾ ਜਮਾ ਨਾਲ ਸੀ ਲਾਏ,
फिर उन्होंने नाच क्यों के चक के पिछले पास गए। एक लेडी सी पूरी सीट सी उन्होंने डिग गई। जो दो तीन जगह से डिगते डिगते उन्होंने सीट उठाया तो एयर होस्ट्रेस सीधी कैप्टन को गई कि साढ़े एक पैसेंजर आया है जो एल्कोहल ड्रंक है, वट शुड वी डू। आ कानून है आज नहीं एयरलाइन का, वो कित कोई शराबी बंदे जहाज से नहीं बहन देंगे क्योंकि जे उत्ते जहाज कुछ हो जाए उन्होंने उतारना पेगा तो अरबा रुपये का नुकसान भी होगा तो इन्होंने एक्शन भी होगा। इस करके आज साहब अगली बार तुम जायो ना लेना। सो उन्होंने हम मैं दस रहा क्योंकि वो सारा कुछ सीन वो सामने से कैप्टन आया उन्होंने देखा भगवंत मान को हालात बुरी सी। वो कहता जी प्लीज इन्हू आप डिबोर्ट करो। अपने नाल अफसर से वो कहते पंजाब का चीफ मिनिस्टर साढ़ा वो जो फ्रांस की एयरलाइन ना उन्होंने की फर्क पता कि चीफ मिनिस्टर की है देनो क्या तो उन्होंने कट के कहता सानू बड़ी शर्म लगी कि अपने सूबे का मुख्यमंत्री जिन्हों जहाज तो लाया गया हो अगले दिन सारी डिटेल दिती जवाब नहीं आया। सो मेरा मतलब है एज इंसान मुख्यमंत्री रहने लायक नहीं। मैं लगता जिन्ने फैसले या करता है मतलब 6 बजे के बाद ही फैसले लगते जिन्ने तो मैं एक आप बेनती करना कि आप गवर्नर साहब या राष्ट्रपति जी को जिम्मे आप बैठे हैं अक्रॉस पार्टी ने सारिया पार्टियां के लीडर आप चलीए क्योंकि आप मैसेज देना देश में कि आप अपने का नुकसान हो गया दूजे किसी सूबे या कॉमन मिनिमम प्रोग्राम। मैं एक बेनती करता है क्योंकि अज शुरुआत है ऐना हो अज भी प्रोग्राम करके सारे आप चले जाइए वापस घट तो घट यदि कंटिन्यूटी रहे कि अगे तो कोई आ इंसिडेंट ना हो अगे तो प्रश्न। एक तो मैं बेनती करना चाहना है आप सारे हाई कोर्ट चलिए रिट पाइए कि क्राइटीरिया की दिता है एड का इन्होंने 750 करोड़ खर्चन का आइडिया की क्राइटीरिया की बनाया कि अखबार को किमें देना है। क्राइटीरिया ए नहीं हो सकता कि अगर मेरे हक च लाया वो व्यूअरशिप नहीं आ जी 5 करोड़ दे दो किसी को 2 करोड़ पब्लिक मनी है साडा पैसा है। क्राइटीरिया होंगे व्यूअरशिप से क्राइटीरिया होंगे TRP से सर्कुलेशन से की रेट है ए नहीं है कि मन पता तुम कि मर्जी तिना दे दो। सो आप एज ऑल पार्टी आप जावे कि पूरे पंजाब का पैसा साडा पैसा है तो ये भी आपको एक हाई कोर्ट ये खिलाफ CBI की इंक्वायरी बननी चाहिए है क्राइटीरिया रख के CBI इंक्वायर करे कि आ जरा पैसा जो 750 है क्योंकि घट तो घट आप पैसा तो पंजाब का बचाइए क्योंकि इन्होंने जो ना आप कट्ठे होए इन्होंने आई पैसा लैके देश के दूजे सूबा के लोगों गुमराह करना है। सो मैं ज़्यादा समय नहीं लेना मैं इन्ना ही कहना चाहना है पूरी जिंदगी भाजी तुम मेरे पिता बादल साहब का साथ दिता पूरी जिंदगी समुचा अकाली दल तो मैं तो होना ही है समुचा अकाली दल थोड़े नाल है तो रेजोल्यूशन जो आप सारे यूनैनिमसली आप सारे पास करते हैं जिथे लोड़ पई असी हाजिर हैं कले हुकम करने की लोड़ है। बहुत बहुत धन्यवाद। वाहिगुरू जी का खालसा वाहिगुरू जी का।